जो मौजूदा मुखी है गुरमीत राम रहीम उन्होंने जो सजा दी गई उन्होंने किमें देख सरकार साजिशा जी असं तो सू तो अज भी साढ़े सतगुर से टुट विश्वास है जी वो गलत ना सीगे ना है वो कोई मिशन है मिशन से गए है ये दरबार सच्चा है ये सतगुर सच्चा है इसे करके सच्चाई के नाल पूरी साध संगत जुड़ी हुई है कोई फर्क नहीं पता सारे ही आए ये नहीं एक पार्टी आती है अज तो बाद सारे ही आने कल कांग्रेसी की जी कल आप वाले सारे ही आए भाजपा भी आए बसपा भी आते सारे आते वाढ़े नाल आए जे जे लखा बंदा गंदा कट्ठा हो सकता है तो हजारा बंदे चंगे कट्ठे नहीं हो सकते बिल्कुल निर्दोष ने जी सारा झूठ का पलंदा तुहानू पता ही है मड़िया जा रहा है साडे गुरु ते नजायज निर्दोष इल्जाम लगाया गया ता उन्होंने निल किया जाए तंग इना राशा जाम लगे खड़ा है हाँ जी सतगुर की दया है तंग लोग एडे जुड़े खड़े है उसे पूरा टुट विश्वास है जेकर सच है तो ही इनी साध संगत दरबार के नाल जुड़ी हुई है जे साडे नाल वधीकी होवेगी तो असीं डेरे नूं छड्डांगे जे साडे नाल वधीकी नहीं होई तो असीं डेरे नूं किवें छड्ड सकते हैं वधीकी नहीं हुंदी उह नहीं जुड़ना जिंदे नाल वधीकी होएगी उह कदों घरों पैर पटदा ही नहीं जदों डेरा मुखी नूं सजा हुई उस तों बाद जिहड़े समर्थक आ टुटना शुरू होई गल फिर किवें तुसीं इहनूं किवें जाणी क्यों जी आपकी अखां नाल देखो आके फिर पता लगूगा अफवाहां च ना आओ गुरु दे विच कोई कमी नहीं साडे दे विच सत श्री अकाल जी लोकवाई टीवी नाल जुड़े हो तो एक तस्वीर तुहानू दिखाउणे आ कि अज जिहड़ा इकट्ठ रखिया गया डेरा सिरसा सलावतपुरा दे विच डेरा सच्चा सौदा दे प्रेमियां वल्लों वड्डी गिणती विच प्रेमी पहुँच रहे आ तस्वीरां तुसीं देख रहे हो तो गलबात करते हैं प्रेमियों के नाल जिहड़े अज संगत दे विच आए आ उहनां दे नाल कि किस तरीके देखते हो सब कासे नूं किवें जिहड़ियां सजावां मिलियां गुरमीत राम रहीम जो कि सेरा डेरा मुखी ने इस मौके दे उहनां नूं उहनां बारे उहनां दे की विचार ने वह भी गलबात करते हैं लोग आ रहे हैं लगातार जिहड़े है वो लोग आ रहे हैं संगत दे विच तां उह सब संबंधी गलबात करांगे कि वह इन्हां सजावां नूं किस रूप दे विच देखदे आ किवें उहनां नूं लगदा कि गल्लां सही है गलबात करते हैं हाँ जी भाई कि पिंड है जी साडा दिउण है जी संगत आए हो हाँ जी हाँ जी किमें देखते हो अज बड़े लंबे समय बाद वड्डा इकट्ठ रखा जा रहा भाई जी भंडारा गुरु का जन्म महीना है ओदे संबंध च रखे बहुत खुशियां आईयां जी हाँ जी ता करके सारे आप दी आप ही चल पे जी भंडारा मनाने वास्ते जिहड़ियां जो मौजूदा मुखी है गुरमीत राम रहीम उन्होंने जो सजा दित्ती गई उन्होंने किमें देखते हो भाई जी वो सतगुर जाने ओदा कम जाने सरकार दीआं साजिशां जी असीं तां सानूं तां अज वी साडे सतगुर ते टुट विश्वास है जी वो गलत ना सीगे ना हैगे ਜਿਹੜਾ ਮਤਲਬ ਜਿਵੇਂ ਅਦਾਲਤ ਨੇ ਵੱਲੋਂ ਕਿਹਾ ਗਿਆ ਉਹਨੂੰ ਤੁਸੀਂ ਮੰਨਦੇ ਹੋ ਫਿਰ ਗਲਤ ਕਿ ਨਹੀਂ ਨਹੀਂ ਅਸੀਂ ਇਸ ਚੀਜ਼ ਨੂੰ ਨਹੀਂ ਨਾ ਮੰਨਦੇ ਅਸੀਂ ਕਹਿੰਦੇ ਸਤਿਗੁਰ ਦੀ ਰਜ਼ਾ ਹੈ ਠੀਕ ਹੈ ਸਾਰਾ ਕੁਛ ਅਦਾਲਤਾਂ ਵੀ ਤਾਂ ਫੇਰ ਹੀ ਕਰ ਰਹੀਆਂ ਨੇ ਇਹ ਸਤਿਗੁਰ ਦੀ ਰਜ਼ਾ ਹੈ ਜੀ ਆ ਜਾਓ ਫਿਰ ਬੋਲੋ ਹਾਂ ਤੇ ਹਾਂ ਕੀ ਕਹਿੰਦੇ ਤੁਸੀਂ ਸਾਡੇ ਸਤਿਗੁਰ ਦੀ ਰਜ਼ਾ ਜੀ ਹਾਂਜੀ ਉਹ ਕੋਈ ਮਿਸ਼ਨ ਹੈਗਾ ਮਿਸ਼ਨ ਤੇ ਗਏ ਹੈ ਠੀਕ ਹੈ ਜੋ ਅਦਾਲਤਾਂ ਨੇ ਕੀਤਾ ਉਹਨਾਂ ਨੇ ਆਪਦੇ ਹਿਸਾਬ ਨਾਲ ਕਰਤਾ ਠੀਕ ਹੈ ਤੁਹਾਡੇ ਮੁਤਾਬਕ ਵੀ ਜਿਹੜੀਆਂ ਗੱਲਾਂ ਸਭ ਸ਼ਾਸਨ ਹੈ ਬਿਲਕੁਲ ਜੀ ਬਿਲਕੁਲ ਸ਼ਾਸਨ ਹੈ ਜੀ ਤੇ ਉਹ ਅੱਜ ਮਤਲਬ ਵੱਡਾ ਇਕੱਠ ਹੈ ਖੁਸ਼ੀ ਹੈ ਪੂਰੀ ਬਹੁਤ ਖੁਸ਼ੀ ਹੈ ਜੀ ਬਹੁਤ ਖੁਸ਼ੀ ਹੈ ਜੀ ਹਾਂਜੀ ਮਨਾ ਰਹੇ ਹਾਂ ਬਹੁਤ ਖੁਸ਼ੀ ਹੈ ਬਹੁਤ ਖੁਸ਼ੀ ਮਾਲਕ ਦੀ ਮਿਹਰ ਹੈ ਤਾਂਘੋਂ ਇੰਨਾ ਰਾਸ਼ਾ ਜਾਮ ਲੱਗਿਆ ਖੜਾ ਹੈ ਹਾਂਜੀ ਸਤਿਗੁਰ ਦੀ ਦਇਆ ਹੈ ਤਾਂਘੋਂ ਲੋਕ ਐਡੇ ਜੁੜੇ ਖੜੇ ਹੈ ਉਹਦੇ ਪੂਰਾ ਟੁੱਟ ਵਿਸ਼ਵਾਸ ਹੈ ਉਹਦੇ ਨਜ਼ਾਰੇ ਲੁੱਟਣ ਆਏ ਹੈ ਲੁੱਟੀ ਜਾਂਦੇ ਆ ਲੁੱਟੀ ਜਾਂਦੇ ਨਜ਼ਾਰੇ ਲੁੱਟਣ ਆਏ ਤਾਂ ਪਿੱਛੇ ਵੀ ਸੰਗਤ ਆ ਰਹੀ ਹੈ ਗੱਲਬਾਤ ਹੋਰ ਵੀ ਕਰਦੇ ਆ ਲੋਕ ਲਗਾਤਾਰ ਜਿਹੜੇ ਹੈ ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੇ ਆ ਪੈਦਲ ਹੀ ਪਹੁੰਚ ਰਹੇ ਆ ਪਿੱਛੇ ਲੰਮਾ ਇਕੱਠ ਹੋ ਚੁੱਕਿਆ ਗੱਲਬਾਤ ਕਰਦੇ ਆ ਕਿਹੜੀ ਜਗ੍ਹਾ ਤੋਂ ਆਏ ਹੋ ਜੀ ਹੋਰ ਲੋਕਾਂ ਦੇ ਨਾਲ ਵੀ ਗੱਲਬਾਤ ਜਿਹੜੀ ਪਿੱਛੇ ਲਗਾਤਾਰ ਜਿਹੜੀ ਸੰਗਤ ਆ ਰਹੀ ਹਾਂ ਕਿਹੜੀ ਜਗ੍ਹਾ ਤੋਂ ਆਏ ਹੋ ਫਿਰੋਜ਼ਪੁਰੋਂ ਬਾਈ ਫਿਰੋਜ਼ਪੁਰ ਤੋਂ ਹਾਂਜੀ ਤੇ ਕਿਵੇਂ ਦੇਖਦੇ ਹੋ ਅੱਜ ਬੜੇ ਲੰਮੇ ਸਮੇਂ ਬਾਅਦ ਬੜਾ ਵੱਡਾ ਇਕੱਠ ਰੱਖਿਆ ਗਿਆ ਡੇਰਾ ਪ੍ਰੇਮੀਆਂ ਵੱਲੋਂ ਇਕੱਠ ਜੀ ਲੱਖਾਂ ਦੀ ਤਾਦਾਦ 'ਚ ਹੈ ਜੀ ਹਾਂਜੀ ਬਹੁਤ ਜ਼ਿਆਦਾ ਇਕੱਠ ਹੈ ਬੜੀ ਸਤਿਗੁਰ ਦੀ ਕਿਰਪਾ ਹੈ ਕਿਰਪਾ ਹੈ ਹਾਂਜੀ ਅਤੇ ਜਿਹੜੀਆਂ ਮਤਲਬ ਅਸੀਂ ਦੇਖਿਆ ਕਿ ਡੇਰਾ ਮੁਖੀ ਨੂੰ ਜੋ ਸਜਾਵਾਂ ਦਿੱਤੀਆਂ ਗਈਆਂ ਉਹਨੂੰ ਕਿਵੇਂ ਦੇਖਦੇ ਡੇਰਾ ਪ੍ਰੇਮੀ ਉਹ ਬਿਲਕੁਲ ਨਿਰਦੋਸ਼ ਨੇ ਜੀ ਸਾਰਾ ਝੂਠ ਦਾ ਪਲੰਦਾ ਤੁਹਾਨੂੰ ਪਤਾ ਹੀ ਹੈ ਮੜਿਆ ਜਾ ਰਿਹਾ ਜਾਣਬੁੱਝ ਕੇ ਫਸਾਇਆ ਜਾ ਰਿਹਾ ਜਾਣਬੁੱਝ ਕੇ
ਤੁਸੀਂ ਕਿਵੇਂ ਦੇਖਦੇ ਹੋ ਸਾਰੀ ਚੀਜ਼ ਨੂੰ ਜੀ? ਅਸੀਂ ਬਹੁਤ ਹੀ ਵਧੀਆ ਦੇਖਦੇ ਹਾਂ, ਇਹ ਬਹੁਤ ਹੀ ਸਾਨੂੰ, ਅਸੀਂ ਬੜੇ ਚਿਰਾਂ ਤੋਂ ਜੁੜੇ ਹੋਏ ਹਾਂ, ਪਰ ਜਿਹੜਾ ਕੁਛ ਹੋ ਰਿਹਾ ਹੈ ਬਿਲਕੁਲ ਨਜਾਇਜ਼ ਹੋ ਰਿਹਾ ਹੈ। ਸਾਡੇ ਗੁਰੂ ਜੀ ਨੇ ਸਾਨੂੰ ਬਹੁਤ ਹੀ ਚੰਗੀਆਂ ਸਿੱਖਿਆਵਾਂ ਦਿੱਤੀਆਂ ਹਨ, ਬਈ ਅਸੀਂ ਡਿੱਗੀ ਚੀਜ਼ ਜ਼ਮੀਨੀ ਆਪਦੀ ਜੇਬ 'ਚ ਪਾਉਂਦੇ ਅਤੇ ਜੋ ਵੀ ਸਾਨੂੰ ਲੱਭਦਾ ਅਸੀਂ ਉਹ ਆਪਦੇ ਗੁਰੂ ਦੇ ਕਹਿਣ ਮੁਤਾਬਕ ਅਸੀਂ ਉਹ ਲੋਕਾਂ ਨੂੰ ਵਾਪਸ ਦਿੰਦੇ ਹਾਂ। ਸਾਡਾ ਤਾਂ ਇਹੀ ਸੰਦੇਸ਼ ਹੈ ਵੀ ਜੋ ਸਾਡੇ ਗੁਰੂ 'ਤੇ ਨਜਾਇਜ਼ ਨਿਰਦੋਸ਼ ਇਲਜ਼ਾਮ ਲਗਾਇਆ ਗਿਆ ਤਾਂ ਉਹਨਾਂ ਨੂੰ ਨਿਲ ਕੀਤਾ ਜਾਵੇ ਅਤੇ ਸਾਡੇ ਗੁਰੂ ਜੀ ਬਾਹਰ ਰਹਿਣ ਅਤੇ ਸਤਿਯੁਗ ਆਵੇ ਅਤੇ ਹਰ ਕੋਈ ਪ੍ਰੇਮ ਭਾਵ ਵਿੱਚ ਰਵੇ। ਅਤੇ ਸਾਨੂੰ ਤਾਂ ਇਹੀ ਹੈ ਵੀ ਦੁਨੀਆ ਸੁਖੀ ਵਸੇ ਅਤੇ ਸਾਡਾ ਸੰਦੇਸ਼ ਇਹੀ ਹੈ। ਜਿਵੇਂ ਦੇਖਦੇ ਹੋ ਜਿਹੜਾ ਅੱਜ ਦਾ ਇਕੱਠ, ਹਾਂਜੀ ਅੱਜ ਦਾ ਇਕੱਠ ਇਹ ਇੱਕ ਸੱਚਾਈ ਹੈ ਜੀ, ਬਿਲਕੁਲ ਸੱਚ ਆ। ਜੋ ਲੋਕਾਂ ਨੇ ਝੂਠ ਦਾ ਪਲੰਦਾ ਤਿਆਰ ਕੀਤਾ ਹੋਇਆ ਹੈ, ਇਹ ਅੱਜ ਕਹਿੰਦੇ ਹੁੰਦੇ ਆ ਜੀ ਸੱਚ ਸੱਚ ਹੀ ਆ ਅਤੇ ਝੂਠ ਝੂਠ ਹੀ ਆ। ਜੇਕਰ ਸੱਚ ਹੈ ਤਾਂ ਹੀ ਇੰਨੀ ਸਾਧ ਸੰਗਤ ਦਰਬਾਰ ਦੇ ਨਾਲ ਜੁੜੀ ਹੋਈ ਆ, ਅਤੇ ਜੇਕਰ ਝੂਠ ਹੁੰਦਾ ਵੀਰ ਜੀ ਇਹ ਤਾਂ ਆਪਾਂ ਸਾਰੇ ਜਾਣਦੇ ਹਾਂ ਵੀ ਕੋਈ ਇੱਕ ਦਿਨ ਦੇਖੂ ਦੋ ਦਿਨ ਦੇਖੂ ਅਤੇ ਲੋਕ ਸਾਥ ਛੱਡ ਜਾਂਦੇ ਆ। ਇਹ ਦਰਬਾਰ ਸੱਚਾ ਹੈ, ਇਹ ਸਤਿਗੁਰ ਸੱਚਾ ਹੈ, ਇਸੇ ਕਰਕੇ ਸੱਚਾਈ ਦੇ ਨਾਲ ਪੂਰੀ ਸਾਧ ਸੰਗਤ ਜੁੜੀ ਹੋਈ ਆ। ਇਹ ਤਾਂ ਲੋਕਾਂ ਦੇ ਵਹਿਮ ਸੀਗੇ ਜੀ, ਸਜ਼ਾ ਮਿਲੀ ਆ ਗੁਰਮੀਤ ਰਾਮ ਸਿੰਘ ਜੋ ਡੇਰਾ ਮੁਖੀ ਨੇ ਉਹਨਾਂ ਨੂੰ। ਇਹ ਤਾਂ ਜੀ ਬਿਲਕੁਲ ਝੂਠੀਆਂ ਗੱਲਾਂ ਇਹਨਾਂ ਨੇ ਤਿਆਰ ਕੀਤੀਆਂ ਹੋਈਆਂ। ਜੇਕਰ ਇੱਦਾਂ ਕੋਈ ਝੂਠ ਹੁੰਦਾ ਤਾਂ ਇੰਨੀ ਸਾਧ ਸੰਗਤ ਦਰਬਾਰ ਦੇ ਨਾਲ ਪਿਤਾ ਜੀ ਦੇ ਨਾਲ ਨਹੀਂ ਜੁੜਦੀ ਸੀਗੀ। ਇਹ ਬਿਲਕੁਲ ਸੱਚ ਆ ਵੀ ਪਿਤਾ ਜੀ ਸਾਡੇ ਸੱਚੇ ਆ ਅਤੇ ਸੱਚੇ ਸਤਿਗੁਰ ਆ, ਅਤੇ ਜ਼ਰੂਰ ਸਾਨੂੰ ਸੱਚਾਈ ਦੇ ਉੱਤੇ, ਸਾਨੂੰ ਸਾਡੀ ਸਰਕਾਰ ਦੇ ਉੱਤੇ ਸਾਨੂੰ ਜੋ ਸਾਨੂੰ ਮਾਣ ਆ, ਸਾਨੂੰ ਪਤਾ ਲੱਗੇ, ਸਾਨੂੰ ਪਤਾ ਹੈ ਵੀ ਇੱਕ ਦਿਨ ਸੱਚ ਸਾਡੇ ਸਾਹਮਣੇ ਆਉਣਾ ਅਤੇ ਉਹ ਸੱਚ ਆ ਕੇ ਰਹੂਗਾ। ਉਹ ਸੱਚ ਦੀਆਂ ਕੁਛ ਝਲਕੀਆਂ ਅੱਜ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ, ਇੰਨਾ ਸੱਚ ਆ ਤਾਂ ਇਸੇ ਕਰਕੇ ਸਾਧ ਸੰਗਤ ਜੁੜੀ ਹੋਈ ਆ ਜੀ। ਜੁੜੀ ਹੋਈ ਆ ਜੀ। ਕਿਹੜੀ ਜਗ੍ਹਾ ਤੋਂ ਆਏ ਹੋ? ਅਸੀਂ ਬਲਾਕ ਨਿਹਾਲ ਸਿੰਘ ਵਾਲਾ ਤੋਂ ਆਏ ਹਾਂ ਜੀ, ਪਿੰਡ ਨੰਗਲ ਆ ਜੀ। ਪਿੰਡ ਨੰਗਲ ਜੀ। ਕਿਹੜੀ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ? ਅਸੀਂ ਜਲਾਲਾਬਾਦ। ਜਲਾਲਾਬਾਦ ਤੋਂ। ਕਿਵੇਂ ਜਿਹੜਾ ਅੱਜ ਇਕੱਠ ਹੋਇਆ ਉਹਨੂੰ ਕਿਵੇਂ ਦੇਖਦੇ ਹੋ? ਇਕੱਠ ਤਾਂ ਸੰਗਤ ਤਾਂ ਕਾਫੀ ਜ਼ਿਆਦਾ ਹੈ, ਲੱਖਾਂ ਦੀ ਤਾਦਾਦ 'ਤੇ ਸੰਗਤ ਹੈਗੀ ਹੈ। ਪ੍ਰੇਮ ਪਿਆਰ ਨਾਲ ਜਿਹਨਾਂ ਨਾਲ ਵਧੀਕੀ ਨਹੀਂ ਹੁੰਦੀ ਉਹ ਨਹੀਂ ਜੁੜਨਾ, ਜਿਹਦੇ ਨਾਲ ਵਧੀਕੀ ਹੋਏਗੀ ਉਹ ਕਦੇ ਘਰੋਂ ਪੈਰ ਪੱਟਦਾ ਹੀ ਨਹੀਂ, ਜੇ ਇਹਨਾਂ ਨਾਲ ਨਹੀਂ ਹੋਈ ਤਾਂ ਇਹ ਡੇਰੇ ਨਾਲ ਜੁੜੇ ਹੋਏ ਹਨ। ਜਿਹੜੇ ਜੁੜੇ ਹੋਏ ਜਿਹੜੀਆਂ ਗੱਲਾਂ ਚੱਲਦੀਆਂ ਸਜਾਵਾਂ ਦੀਆਂ ਉਹਨਾਂ ਨੂੰ ਕਿਵੇਂ ਦੇਖਦੇ? ਸਜਾਵਾਂ ਬਾਰੇ ਤਾਂ ਇਹਨਾਂ ਪਿੰਡਾਂ ਵਾਲਿਆਂ ਨੂੰ ਪਤਾ ਨਹੀਂ ਹੈਗਾ, ਲੇਕਿਨ ਜੇ ਸਾਡੇ ਨਾਲ ਵਧੀਕੀ ਹੋਵੇਗੀ ਤਾਂ ਅਸੀਂ ਡੇਰੇ ਨੂੰ ਛੱਡਾਂਗੇ, ਜੇ ਸਾਡੇ ਨਾਲ ਵਧੀਕੀ ਨਹੀਂ ਹੋਈ ਤਾਂ ਅਸੀਂ ਡੇਰੇ ਨੂੰ ਕਿਵੇਂ ਛੱਡ ਸਕਦੇ ਹਾਂ? ਡੇਰੇ ਨਾਲ ਪਿਆਰ ਕਿੰਨੇ ਸਮੇਂ ਤੋਂ ਹੈ? ਪਿਆਰ ਤੋਂ ਕਾਫੀ ਸਮੇਂ ਤੋਂ ਹੀ ਹੈ, ਤਕਰੀਬਨ ਹੋ ਗਏ ਨੇ 20 ਸਾਲ ਹੋ ਗਏ। 20 ਸਾਲ ਹੋ ਗਏ ਤਾਂ ਲੋਕ ਆ ਰਹੇ ਨੇ ਹੋਰ ਵੀ ਪਿੱਛੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਬਾ ਜੀ ਕਿਹੜੀ ਜਗ੍ਹਾ ਤੋਂ ਆਏ ਹੋ? ਅਸੀਂ ਭੋੜੀਪੁਰ ਤੋਂ ਆ ਜੀ। ਭੋੜੀਪੁਰ ਤੋਂ ਅੱਜ ਵੱਡਾ ਇਕੱਠ ਰੱਖਿਆ ਗਿਆ, ਕਿਵੇਂ ਦੇਖਦੇ ਹੋ? ਬਹੁਤ ਵਧੀਆ ਜੀ ਤਾਂ ਪ੍ਰੋਗਰਾਮ, ਵਧੀਆ ਪ੍ਰੋਗਰਾਮ। ਹਾਂਜੀ, ਜਿਹੜਾ ਗੱਲ ਚੱਲਦੀ ਹੈ ਡੇਰਾ ਮੁਖੀ ਨੂੰ ਸਜਾਵਾਂ ਦਿੱਤੀਆਂ ਗਈਆਂ, ਉਹਨਾਂ ਬਾਰੇ ਕੀ ਕਹਿਣਾ? ਉਹਨਾਂ ਬਾਰੇ ਇਹਨਾਂ ਦੀ ਬਹੁਤ ਮਾੜੀ ਗੱਲ ਹੈ ਜੀ, ਸਜਾਵਾਂ ਦੇਣ ਬਾਰੇ। ਵੇਖ ਇੱਥੋਂ ਤੱਕ ਕਰਕੇ ਨਾ ਇਕੱਠ ਹੈ, ਆਪਣੇ ਪੰਜਾਬ 'ਚ ਨਾਮ ਚਰਚਾ ਹੋਈ ਹੈ ਅਤੇ ਅਜੇ ਬਹੁਤ ਸਾਧ ਸੰਗਤ ਪਤਾ ਨਹੀਂ ਕਿੰਨੀ ਕੁ ਖੜੀ ਹੈਗੀ ਪਿੱਛੇ, ਜਾਮ ਅੜ ਕੇ ਅਜੇ ਵਾ। ਅਤੇ ਜਿਹੜੀਆਂ ਮਤਲਬ ਜਿਹੜੀਆਂ ਗੱਲਾਂ ਚੱਲਦੀਆਂ ਵੀ ਜੋ ਇਸ ਤਰੀਕੇ ਦੇ ਇਲਜ਼ਾਮ ਲੱਗੇ ਉਹ ਤੁਹਾਡੇ ਹਿਸਾਬ ਨਾਲ ਠੀਕ ਹੈ? ਉਹ ਜਮਾਂ ਜੀ ਖਲਤ ਹੈ ਇਹਨਾਂ ਦੀ। ਠੀਕ ਹੈ, ਗਲਤ ਹੈ? ਹਾਂ, ਇਲਜ਼ਾਮ ਲਾਏ ਜਿਹੜੇ ਉਹਨਾਂ ਦੇ ਗਲਤ ਹੈ। ਆ ਤਾਂ ਲੋਕ ਲਗਾਤਾਰ ਆ ਰਹੇ ਆ, ਪਿੱਛੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਲੋਕਾਂ ਦਾ, ਜਿਹੜੇ ਡੇਰਾ ਪ੍ਰੇਮੀ ਹੈ ਉਹਨਾਂ ਦਾ ਕਹਿਣਾ ਕਿ ਇਲਜ਼ਾਮ ਗਲਤ ਹੈ, ਅਸੀਂ ਜੁੜੇ ਹੋਏ ਹਾਂ, ਬਜ਼ੁਰਗ ਆ ਜਿਹੜੇ ਉਹ ਵੀ ਹੈ ਸਾਡੇ ਨਾਲ। ਅੰਕਲ ਜੀ ਕਿਹੜੀ ਜਗ੍ਹਾ ਤੋਂ ਆਏ ਹੋ? ਅਸੀਂ ਪਿੰਡ ਗੁਰੂਸਰ ਜੀ। ਗੁਰੂਸਰ ਤੋਂ। ਕਿਵੇਂ ਜਿਹੜਾ ਅੱਜ ਬੜੇ ਲੰਬੇ ਸਮੇਂ ਬਾਅਦ ਜਿਹੜਾ ਪੰਜਾਬ ਦੇ ਇੱਕ ਵੱਡਾ ਇਕੱਠ ਰੱਖਿਆ ਗਿਆ ਇਹਨੂੰ ਕਿਵੇਂ ਦੇਖਦੇ? ਅਸੀਂ ਤਾਂ ਭੰਡਾਰਾ ਮਨਾਉਣ ਆਏ ਜੀ। ਹਾਂਜੀ, ਅੱਗੇ ਵੀ ਅਸੀਂ ਐਂ ਮਨਾਉਣੇ, ਹੁਣ ਵੀ ਉਵੇਂ ਮਨਾਈ ਜਾਂਦੇ, ਉਵੇਂ ਮਨਾਉਂਦੇ। ਪਿਛਲੇ ਸਾਲ ਵੀ ਇਸ ਤਰੀਕੇ ਨਾਲ ਸੀ, ਤਾਂ ਪਿੱਛੇ ਦੀਆਂ ਗੱਲਾਂ ਵੀ ਜਿਹੜੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਣੀਆਂ ਲਗਾਤਾਰ, ਜਿਹੜਾ ਜਾਮ ਲੱਗ ਚੁੱਕਿਆ ਬੱਸਾਂ ਇੱਥੇ ਪਿੱਛੇ 6-6 ਕਿਲੋਮੀਟਰ ਪਿੱਛੇ ਜਿਹੜੀਆਂ ਬੱਸਾਂ ਹੀ ਜਿਹੜੀਆਂ ਖੜਾਉਣੀਆਂ ਪੈ ਰਹੀਆਂ, ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲੋਕ ਮਾਈਆਂ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਇੱਥੇ ਵੱਖੋ ਵੱਖਰੇ ਪਿੰਡਾਂ ਤੋਂ ਜਿਹੜੀਆਂ ਪਹੁੰਚੀਆਂ ਹੋਈਆਂ, ਤਾਂ ਤਸਵੀਰਾਂ ਦੇ ਵਿੱਚ ਸਾਫ ਦਿਖਾਈ ਦੇ ਰਿਹਾ ਕਿ ਲੋਕ ਆ ਜਿਹੜੇ ਉਹ ਕਹਿੰਦੇ ਆ ਕਿ ਅਸੀਂ ਸਾਡੇ 'ਤੇ ਜਿਹੜੇ ਇਲਜ਼ਾਮ ਜਿਹੜੇ ਲੱਗੇ ਪਿਤਾਈ 'ਤੇ ਉਹ ਬਿਲਕੁਲ ਨਿਰਆਧਾਰ ਨੇ, ਨਿਰਆਧਾਰ ਇਲਜ਼ਾਮ ਨੇ, ਉਹਨਾਂ ਦਾ ਕੋਈ ਆਧਾਰ ਨਹੀਂ ਹੈ। ਤਾਂ ਅਸੀਂ ਪੁੱਛਿਆ, ਅਸੀਂ ਸਵਾਲ ਕੀਤਾ ਕਿ ਤੁਸੀਂ ਉਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਤਾਂ ਉਹ ਕਹਿੰਦੇ ਕਿ ਕੋਈ ਬਿਲਕੁਲ ਝੂਠੀਆਂ ਗੱਲਾਂ, ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਉਹ ਲੋਕ ਉੱਤਰ ਉੱਤਰ ਕੇ ਅੱਗੇ ਨੂੰ ਡੇਰੇ ਵੱਲ ਨੂੰ ਜਾ ਰਹੇ ਆ, ਤਾਂ ਡੇਰੇ ਵੱਲ ਨੂੰ ਲਗਾਤਾਰ ਲੋਕਾਂ ਦਾ ਜਾਣਾ ਜਾਰੀ ਹੈ। ਆ ਜਿਹੜਾ ਇਕੱਠ ਰੱਖਿਆ ਗਿਆ ਕੀ ਕਹਿਣਾ ਜੀ ਬਾਈ? ਹਰ ਸਾਲ ਜਨਵਰੀ ਦੇ ਵਿੱਚ ਸੈਕਿੰਡ ਸੰਡੇ ਦੇ ਸੰਡੇ ਨੂੰ ਇੱਥੇ ਇਕੱਠ ਹੁੰਦਾ, ਚਾਹੇ ਇਲੈਕਸ਼ਨ ਹੋਣ ਚਾਹੇ ਨਾ ਹੋਣ, ਇਲੈਕਸ਼ਨਾਂ ਨਾਲ ਕੋਈ ਸੰਬੰਧ ਨਹੀਂਗਾ। ਹਾਂਜੀ, ਆਈ ਐਮ ਰਿਟਾਇਰਡ ਪ੍ਰਿੰਸੀਪਲ। ਠੀਕ ਹੈ ਜੀ। ਔਰ ਅਸੀਂ ਸਾਡੀ ਸ਼ਰਧਾ ਉਵੇਂ ਬਰਕਰਾਰ ਹੈ। ਠੀਕ ਹੈ, ਐਵੇਂ ਰਹਿਣੀ ਹੈ ਹਰ ਸਾਲ ਸੈਕਿੰਡ ਸੰਡੇ। ਹਾਂਜੀ, ਜਨਵਰੀ ਜਨਵਰੀ ਔਰ ਨਵੰਬਰ
सत्संग इतने एवं ही होंगे चाहे इलेक्शन हो चाहे ना हो चाहे पांच बार इलेक्शन हो चाहे कोई गवर्नमेंट आवे चाहे कोई इलेक्शन होवे चाहे कुछ मर्जी होवे हो रहा है जो डेरा बनया हो हां चाहे चाहे संतां नूं सजा हुई है चाहे कुछ मर्जी होया चाहे कोई हालात मर्जी होया ये कंटिन्यू चल रहा है ਇਹ ਤਾਂ ਮੀਡੀਆ ਦੀਆਂ ਗੱਲਾਂ ਸੋਚਣ ਨਹੀਂ ਹੈਗੀਆਂ ਵੀ ਵੋਟਾਂ ਕਰਕੇ ਇਕੱਠ ਨਹੀਂ ਇਹ ਵੀ ਗੱਲ ਹੁੰਦੀ ਨਾ ਪਹਿਲਾਂ ਇਹ ਵੀ ਮੰਨਦਾ ਅਸੀਂ ਮੀਡੀਆ ਵੀ ਗੱਲਾਂ ਤਾਂ ਹੀ ਕਰਦਾ ਕਿ ਪਹਿਲਾਂ ਕਿਹਾ ਜਾਂਦਾ ਕਿ ਵੋਟਾਂ 'ਚ ਵੀ ਡੇਰਾ ਸਿਰਸਾ ਪ੍ਰਭਾਵ ਪਾਉਂਦਾ ਆਪਣਾ ਇੱਕ ਵੱਡਾ ਪ੍ਰਭਾਵ ਯਾਰ ਅਸੀਂ ਵੀ ਤਾਂ ਬੰਦੇ ਹੀ ਹੈਗੇ ਹਾਂ ਅਸੀਂ ਸਮਾਜ 'ਚ ਰਹਿ ਰਹੇ ਹਾਂ ਅਸੀਂ ਇਕੱਠੇ ਨਹੀਂ ਹੋ ਸਕਦੇ ਹੈਗੇ ਜੇ ਲੱਖਾਂ ਬੰਦਾ ਗੰਦਾ ਇਕੱਠਾ ਹੋ ਸਕਦਾ ਹੈ ਤਾਂ ਹਜ਼ਾਰਾਂ ਬੰਦੇ ਚੰਗੇ ਇਕੱਠੇ ਨਹੀਂ ਹੋ ਸਕਦੇ ਹੈਗੇ ਚੰਗੇ ਬੰਦੇ ਵੀ ਇਕੱਠੇ ਹੋ ਸਕਦੇ ਹੈਗੇ ਹਜ਼ਾਰਾਂ ਗੁੰਡੇਗਰਦੇ ਗੁੰਡਾਗਰਦੀਆਂ ਇਕੱਠੇ ਹੋ ਸਕਦੇ ਹੈ ਤਾਂ ਮਤਲਬ ਚੰਗੇ ਬੰਦੇ ਨੂੰ ਇਕੱਠੇ ਹੋਣ ਤੱਕ ਮਨਾਹੀ ਹੈ ਸਮਾਜ ਵਿੱਚ ਅਸੀਂ ਭਾਰਤੀ ਸੰਵਿਧਾਨ ਦੇ ਵਿੱਚ ਰਹਿ ਰਹੇ ਹਾਂ ਸਾਨੂੰ ਵੋਟ ਪਾਉਣ ਦਾ ਅਧਿਕਾਰ ਹੈ ਅਸੀਂ ਆਪਦੇ ਭੈਣ ਭਰਾਵਾਂ ਨੂੰ ਆਪਦੇ ਮਤਲਬ ਜਿਹੜੇ ਸਾਡੇ ਭਾਈਚਾਰੇ ਹੈਗੇ ਆ ਅਸੀਂ ਉਹਨਾਂ ਨੂੰ ਪ੍ਰੇਰ ਸਕਦੇ ਹੈਗੇ ਹਾਂ ਇਹ ਕੋਈ ਖਾਸ ਗੱਲ ਨਹੀਂ ਗੀ ਸਾਨੂੰ ਵੀ ਓਨਾ ਹੀ ਅਧਿਕਾਰ ਹੈ ਜਿੰਨਾ ਲੋਕਾਂ ਨੂੰ ਅਧਿਕਾਰ ਹੈ ਅਸੀਂ ਇਸ ਤਰੀਕੇ ਨਾਲ ਨਹੀਂ ਕਹਿ ਰਹੇ ਅਸੀਂ ਇਸ ਤਾਂ ਇਹ ਗੱਲ ਤਾਂ ਕਹਿ ਰਹੇ ਹਾਂ ਇਹ ਤਾਂ ਗੱਲ ਤੁਸੀਂ ਮੰਨਦੇ ਹੋ ਨਾ ਮੇਰੀ ਗੱਲ ਸੁਣੋ ਜੀ ਸਾਨੂੰ ਇਹਦੀ ਗੱਲ ਸਰਕਾਰਾਂ ਮੱਥੇ ਟੇਕਦੀਆਂ ਆਉਂਦੀਆਂ ਆਉਂਦੇ ਰਹਿਣ ਜੀ ਕੋਈ ਫਰਕ ਨਹੀਂ ਪੈਂਦਾ ਸਾਰੇ ਹੀ ਆਉਂਦੇ ਆ ਇਹ ਨਹੀਂ ਵੀ ਇੱਕ ਪਾਰਟੀ ਆਉਂਦੀ ਹੈ ਤੁਸੀਂ ਦੇਖ ਲਿਓ ਅੱਜ ਤੋਂ ਬਾਅਦ ਸਾਰੇ ਹੀ ਆਉਣਗੇ ਆਉਣਗੇ ਪਰ ਸਾਡਾ ਅਸੀਂ ਜਿੱਥੇ ਆਏ ਆ ਸਾਰੇ ਆਉਂਦੇ ਆ ਇਕੱਲੇ ਕਾਂਗਰਸੀ ਕੀ ਜੀ ਇਕੱਲੀ ਆਪ ਵਾਲੇ ਸਾਰੇ ਹੀ ਆਉਂਦੇ ਆ ਭਾਜਪਾ ਵਾਲੇ ਵੀ ਆਉਂਦੇ ਆ ਆ ਬਸਪਾ ਵਾਲੇ ਵੀ ਆਉਂਦੇ ਸਾਰੇ ਆਉਂਦੇ ਵਾਢੇ ਨਾਲ ਆਉਂਦੇ ਆ ਪਰ ਜਿੱਥੇ ਸਾਡਾ ਦਿਮਾਗ ਟਿਕਿਆ ਹੋਇਆ ਅਸੀਂ ਜਿੱਥੇ ਵੋਟ ਪਾਉਣੀ ਆ ਉੱਥੇ ਹੀ ਪਾਉਣੀ ਹੈ ਅਸੀਂ ਵੀ ਭਾਰਤ ਦੇ ਨਾਗਰਿਕ ਹਾਂ ਸਾਨੂੰ ਵੀ ਪੂਰਾ ਅਧਿਕਾਰ ਹੈ ਆਪਣੇ ਦਿਮਾਗ ਨਾਲ ਚੱਲਣ ਦਾ ਵੀ ਅਸੀਂ ਸਰਕਾਰ ਕਿਹੜੀ ਬਣਾਉਣੀ ਹੈ ਕਿਹੜੀ ਸਰਕਾਰ ਲੋਕਾਂ ਦੀ ਭਲਾਈ ਕਰਦੀ ਹੈ ਕਿਹੜੀ ਮਤਲਬ ਗੁੰਡਾਗਰਦੀ ਕਰਦੀ ਹੈ ਅੱਜ ਇਹ ਵੀ ਅੱਜ ਦੂਜੇ ਜਿਹੜੇ ਮੁਖੀ ਸੀ ਉਹਨਾਂ ਦਾ ਜਨਮ ਦਿਨ ਵੀ ਅੱਜ ਉਹ ਜਨਮ ਦਿਨ ਅਸੀਂ ਪੂਰਾ ਜਨਮ ਮਹੀਨਾ ਮਨਾਉਣੇ ਹੁੰਦੇ ਜੀ ਇਹ ਸੈਕੰਡ ਵੀਕ ਮਨਾਉਣੇ ਫਸਟ ਵੀਕ ਮਨਾਇਆ ਯੂਪੀ ਦੇ ਵਿੱਚ ਤਾਂ ਇਹ ਕਿਹਾ ਜਾ ਰਿਹਾ ਕਿ ਜਨਮ ਦਿਨ ਕਰਕੇ ਇਕੱਠ ਹੈ ਇਹਦਾ ਵੋਟਾਂ ਨਾਲ ਕੋਈ ਸੰਬੰਧ ਨਹੀਂ ਹੈ ਉਹਨਾਂ ਦਾ ਇਹ ਵੀ ਕਹਿਣਾ ਕਿ ਇਹਨਾਂ ਦਾ ਵੋਟਾਂ ਨਾਲ ਕੋਈ ਸੰਬੰਧ ਨਹੀਂ ਹੈ ਜਨਮ ਦਿਨ ਕਰਕੇ ਜਿਹੜਾ ਇਕੱਠ ਜਿਹੜਾ ਕੀਤਾ ਗਿਆ ਕਿਵੇਂ ਦੇਖਦੇ ਹੋ ਜੀ ਅੱਜ ਦਾ ਇਕੱਠ ਕੀ ਕੀ ਕਿਸ ਚੀਜ਼ ਲਈ ਰੱਖਿਆ ਗਿਆ ਕੀ ਮੈਂ ਸਤਿਗੁਰੂ ਤੇਰੇ ਆਸਰਾ ਜੀ ਮੈਂ ਇੱਥੋਂ ਘੱਟੋ ਘੱਟ 100 ਕਿਲੋਮੀਟਰ ਤੋਂ ਆਇਆ ਜੀ ਹਾਂਜੀ ਬਲਾਕ ਦਾਰੇ ਵਾਲਾ ਜੀ ਹਰਿਆਣੇ ਤੋਂ ਡੱਬਲੀ ਦੇ ਕੋਲੇ ਜੀ ਬਹੁਤ ਖੁਸ਼ੀ ਹੋਈ ਹੈ ਦੇਖੋ ਜੀ 2007 ਤੋਂ ਬਾਅਦ ਐਡਾ ਵੱਡਾ ਭੰਡਾਰਾ ਜਿਹੜਾ ਆਲ ਇੰਡੀਆ ਲੈਵਲ 'ਤੇ ਮਨਾਇਆ ਜਾ ਰਿਹਾ ਤੁਸੀਂ ਇਕੱਠ ਆਪਦੀ ਅੱਖਾਂ ਨਾਲ ਦੇ ਸਕਦੇ ਹੋ ਇਹ ਕੋਈ ਦੇਖੋ ਕੋਈ ਆਪਾਂ ਐਡਿਟ ਨਹੀਂ ਕੀਤਾ ਹੋਇਆ ਬਿਲਕੁਲ ਓਰੀਜਨਲ ਹੈ ਤੁਸੀਂ ਉੱਥੋਂ ਤੱਕ ਦੇ ਸਕਦੇ ਹੋ ਬਹੁਤ ਖੁਸ਼ੀ ਹੈ ਜੀ ਇੰਨਾ ਇਕੱਠ ਹੈ ਜੀ ਤੁਸੀਂ ਬਾਕੀ ਉੱਥੇ ਜਾ ਕੇ ਜੋ ਮੇਨ ਆਪਣਾ ਜਿਹੜਾ ਪੰਡਾਲ ਹੈ ਉੱਥੇ ਜਾ ਕੇ ਦੇਖੋਗੇ ਜੀ ਬਹੁਤ ਜ਼ਿਆਦਾ ਇਕੱਠ ਹੋਊਗਾ ਪਹਿਲਾਂ ਕਿਹਾ ਜਾਂਦਾ ਸੀ ਇਹ ਵੀ ਗੱਲ ਚੱਲਦੀ ਸੀ ਕਿ ਜਦੋਂ ਡੇਰਾ ਮੁਖੀ ਨੂੰ ਸਜ਼ਾ ਹੋਈ ਉਸ ਤੋਂ ਬਾਅਦ ਜਿਹੜੇ ਸਮਰਥਕ ਆ ਟੁੱਟਣੇ ਸ਼ੁਰੂ ਹੋਏ ਗੱਲ ਫਿਰ ਕਿਵੇਂ ਤੁਸੀਂ ਇਹਨੂੰ ਕਿਵੇਂ ਜਾਣੇ ਹੋ ਇਹ ਬਿਲਕੁਲ ਝੂਠ ਹੈ ਜੀ ਤੁਸੀਂ ਆਹ ਦੇਖੋ ਜੀ ਲਾਈਵ ਹੈ ਇਹਨੂੰ ਕੋਈ ਸੱਚ ਨੂੰ ਕੋਈ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ ਕੋਲੇ ਆ ਜੀ ਸਾਰੇ ਦੇਖੋ ਜੀ ਇੰਨਾ ਇਕੱਠ ਹੈ ਜੀ ਆਪਾਂ ਬਿਆਨ ਨਹੀਂ ਕਰ ਸਕਦੇ ਬਹੁਤ ਜ਼ਿਆਦਾ ਟੁੱਟਣ ਦੀ ਤਾਂ ਕੋਈ ਨਾਮ ਨਹੀਂ ਮੈਂ 30 ਸਾਲਾਂ ਦੀ ਉਮਰ ਹੋ ਗਈ ਮੇਰੀ 5 ਸਾਲ ਦੇ ਨਾਮ ਲਿਆ ਜੀ 25 ਸਾਲ ਹੋ ਗਏ ਡੇਰੇ ਨਾਲ ਜੁੜੇ ਹੋਏ ਜੀ ਕਿਉਂ ਜੀ ਆਪਦੀ ਅੱਖਾਂ ਨਾਲ ਦੇਖੋ ਆ ਕੇ ਫਿਰ ਪਤਾ ਲੱਗੂ ਅਫਵਾਹ 'ਚ ਨਾ ਆਓ ਮੈਂ ਕਿਸੇ ਵੀ ਬੰਦਾ ਜਿਹੜਾ ਬੰਦਾ ਡੇਰੇ ਦੀ ਕਟਾਕਸ ਕਰਦਾ ਉਹਨੂੰ ਇੱਕ ਵਾਰੀ ਕਹਿੰਦਾ ਜੀ ਤੁਸੀਂ ਡੇਰੇ ਆ ਕੇ ਦੇਖੋ ਇੱਥੇ ਕਿਸੇ ਵੀ ਪ੍ਰਕਾਰ ਦਾ ਕੋਈ ਜੀ ਕੋਈ ਦਿੱਕਤ ਨਹੀਂ ਜੀ ਦੇਖੋ ਮੈਂ ਨਸ਼ਿਆਂ ਤੋਂ ਬਚੇ ਹੋਇਆ ਮੇਰਾ ਆਪਦਾ ਵਧੀਆ ਕੰਮ ਹੈ ਜੀ ਦੇਖੋ ਬਹੁਤ ਵਧੀਆ ਚੀਜ਼ ਛੋਟੇ ਛੋਟੇ ਬੱਚੇ ਡੇਰੇ ਨਾਲ ਜੁੜੇ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਡਾ ਸਾਰਾ ਪਰਿਵਾਰ ਜੁੜੇ ਜੀ ਡੇਰੇ 'ਚ ਕੋਈ ਜੀ ਕੋਈ ਗਲਤ ਚੀਜ਼ ਹੋਈ ਅਸੀਂ ਆਪਣੇ ਪਰਿਵਾਰ ਨੂੰ ਕਿਉਂ ਲੈ ਕੇ ਆਵਾਂਗੇ ਜੀ ਹਰੇਕ ਬੰਦੇ ਨੂੰ ਆਪਣੀ ਜਿੱਤ ਪਿਆਰੀ ਹੁੰਦੀ ਜੀ ਡੇਰੇ 'ਚ ਅੱਜ ਕੋਈ ਕੁਛ ਗਲਤ ਨਹੀਂ ਤੁਸੀਂ ਡੇਰੇ ਨਾਲ ਜੁੜੋ ਨਸ਼ਿਆਂ ਤੋਂ ਬਚੋ ਮੈਂ ਤੁਹਾਨੂੰ ਸਭ ਨੂੰ ਸੰਦੇਸ਼ ਹੀ ਦੇਣਾ ਚਾਹੁੰਦਾ ਵੀ ਡੇਰੇ ਦੇ ਕਿਸੇ ਵੀ ਪ੍ਰੇਮੀ ਨੂੰ ਮਿਲੋ ਤੁਸੀਂ ਹਰੇਕ ਚੀਜ਼ 'ਚ ਡੇਰੇ ਦੇ ਪ੍ਰੇਮੀ ਅੱਗੇ ਰਹਿੰਦੇ ਆ ਖੂਨਦਾਨ ਪੌਦਾ ਰੋਪਣ ਕਿਸੇ ਦੀ ਜ਼ਿੰਦਗੀ ਬਚਾਉਣ 'ਚ ਕਿਸੇ ਨਾਲ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ ਜੀ ਇੱਥੇ ਹਰੇਕ ਜਾਤੀ ਬਰਾਦਰੀ ਦੇ ਲੋਕ ਆਉਂਦੇ ਆ ਜੀ ਲੰਮੇ ਸਮੇਂ ਬਾਅਦ ਇਕੱਠ ਹੋਣ ਜਾ ਰਿਹਾ ਜੀ ਅਤੇ ਕਿਵੇਂ ਇਹਨੂੰ ਕਿਵੇਂ ਦੇਖਦੇ ਹੋ ਤੁਸੀਂ ਬਹੁਤ ਤਗੜਾ ਇਕੱਠ ਹੋ ਰਿਹਾ ਜੀ ਹਾਂਜੀ ਬਹੁਤ ਵਧੀਆ ਇਕੱਠ ਹੋ ਰਿਹਾ ਜਿਹੜੇ ਜਿਹੜੀਆਂ ਗੱਲਾਂ 'ਤੇ ਡੇਰਾ ਮੁਖੀ ਨੂੰ ਸਜ਼ਾਵਾਂ ਦਿੱਤੀਆਂ ਗਈਆਂ ਉਹਨੂੰ ਤੁਸੀਂ ਕਿਵੇਂ ਜਮ੍ਹਾਂ ਨਜਾਇਜ਼ ਦਿੱਤੀਆਂ ਜੀ ਜਮ੍ਹਾਂ ਠੀਕ ਹੈ ਮਤਲਬ ਹੀ ਨਹੀਂ ਕੋਈ ਹਾਂਜੀ ਜਮ੍ਹਾਂ ਝੂਠ ਨਿਰਾ ਝੂਠ ਝੂਠ ਹੈ ਹਾਂ ਜਮ੍ਹਾਂ ਨਿਰਾ ਹੀ ਝੂਠ ਹੈ ਠੀਕ ਹੈ ਹਾਂਜੀ ਨੀਰਾ ਝੂਠ ਹੈ ਜੀ ਨੀਰਾ ਝੂਠ ਹਾਂਜੀ ਗੁੰਮਨਾਮ ਚਿੱਠੀ ਸਜ਼ਾ ਸੁਣੀ ਕਿਤੇ ਹਾਂਜੀ ਹਾਂਜੀ ਕੋਈ ਸਾਹਮਣੇ ਨਹੀਂ ਆਇਆ ਜੀ ਨੇ ਕੋਈ ਇਹ ਕੀਤਾ ਕਿਸੇ ਨੇ ਕੋਈ ਸਾਹਮਣੇ ਨਹੀਂ ਆਇਆ ਅਜੇ ਤੱਕ ਠੀਕ ਹੈ ਜਮਾ ਨਜਾਇਜ਼ ਕਰੀ ਆ ਜੀ ਨਜਾਇਜ਼ ਕੀਤਾ ਜਮਾ ਗੁਰੂਆਂ ਦੇ ਅੰਦਰ ਪਾਵਰ ਹੈਗੀ ਤਾਂ ਇੰਨਾ ਇਕੱਠ ਹੈਗਾ ਤੁਸੀਂ ਕਿੱਥੋਂ ਆਏ ਹੋ ਅਸੀਂ ਸਾਡਾ ਚੁੱਗਾ ਬਲਾਕ ਪੈਂਦਾ ਜੀ ਬਠਿੰਡੇ 'ਚ ਬਠਿੰਡੇ 'ਚ ਹਾਂਜੀ ਤੁਸੀਂ ਅਸੀਂ ਫਿਰੋਜ਼ਪੁਰ ਤੋਂ ਜੀ ਫਿਰੋਜ਼ਪੁਰ ਤੋਂ ਵੱਖੋ ਵੱਖ ਜਗ੍ਹਾ ਤੋਂ ਆਏ ਹੋ ਜਿਹੜਾ ਇਹ ਲੰਮੇ ਸਮੇਂ ਤੋਂ ਜਿਹੜਾ ਇਕੱਠ ਨਹੀਂ ਹੋ ਰਹੇ ਸੀ ਪੰਜਾਬ 'ਚ ਇਹ ਸੀ ਕਿ ਸਰਕਾਰ ਦਾ ਵਿਵਾਦ ਦਾ ਬੜੇ ਜਿਹੜੇ ਦਿੱਤੇ ਜਾਂਦੇ ਸੀ ਅੱਜ ਬੜੇ ਲੰਮੇ ਸਮੇਂ ਬਾਅਦ ਕਹਿ ਦਿੰਦਾ 2007 ਤੋਂ ਬਾਅਦ ਕਹਿੰਦਾ ਕਿ ਐਡਾ ਇਕੱਠ ਜਿਹੜਾ ਹੋਇਆ ਇਸ ਸਭ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਬਹੁਤ ਸਾਡੇ ਫਿਰ ਗੁਰੂ ਦੀ ਉਹ ਮਿਹਰ ਆ ਜੀ ਮਾਲਕ ਦੀ ਮਿਹਰ ਹੈ ਸਾਡਾ ਗੁਰੂ
ਸਾਡੇ ਪ੍ਰੇਮੀ ਨੇ ਹਾਂਜੀ ਉਹ ਦਿਨ ਰਾਤ ਆਪਣੇ ਮਾਨਵਤਾ ਭਲਾਈ ਦੇ ਕੰਮਾਂ ਵਿੱਚ ਜੂਝਦੇ ਹੋਏ ਨੇ ਉਹਨਾਂ ਨੇ ਬਲੱਡ ਚਾਹੇ ਤੁਸੀਂ ਉਹ ਬਲੱਡ ਡੋਨੇਸ਼ਨ ਦਾ ਲੈ ਲਓ ਚਾਹੇ ਉਹ ਅਸੀਂ ਮਹਾਂਨਗਰਾਂ ਦੀਆਂ ਸਫਾਈਆਂ ਕੀਤੀਆਂ ਚਾਹੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਤਲਬ ਮਾਨਵਤਾ ਭਲਾਈ ਦਾ ਕੰਮ ਹੈ ਜਿਹੜਾ ਉਹ ਪ੍ਰੇਮੀ ਆਪਣੇ ਗੁਰੂ ਦੀ ਸਿੱਖਿਆ 'ਤੇ ਚੱਲਦੇ ਹੋਏ ਇਹ ਉਹਨਾਂ ਦੀਆਂ ਸਿੱਖਿਆਵਾਂ ਹੀ ਹਨ ਜਿਹਨਾਂ 'ਤੇ ਚੱਲਦੇ ਹੋਏ ਅਸੀਂ ਆਪਣੀ ਸਾਰੀ ਜ਼ਿੰਦਗੀ ਉਹਨਾਂ ਨੂੰ ਸਮਰਪਿਤ ਕਰ ਚੁੱਕੇ ਹਾਂ ਕਿਵੇਂ ਦੇਖਦੇ ਹੋ ਜੀ ਬੜੇ ਲੰਬੇ ਸਮੇਂ ਬਾਅਦ ਇਕੱਠ ਹੋ ਰਿਹਾ ਹੈਗਾ ਬੜਾ ਵੱਡਾ ਇਕੱਠ ਹੋ ਰਿਹਾ ਹਾਂਜੀ ਹਾਂਜੀ ਬਹੁਤ ਵਧੀਆ ਗੱਲ ਹੈ ਜੀ ਬਹੁਤ ਸਾਨੂੰ ਖੁਸ਼ੀ ਹੈ ਜੀ ਹਾਂਜੀ ਹਾਂਜੀ ਇਹ ਜਿਹੜਾ ਡੇਰਾ ਮੁਖੀ ਦੇ ਉੱਤੇ ਦੋ ਉਹਨਾਂ ਨੂੰ ਸਜਾਵਾਂ ਦਿੱਤੀਆਂ ਉਹਨਾਂ ਨੂੰ ਡੇਰਾ ਪ੍ਰੇਮੀ ਕਿਵੇਂ ਦੇਖਦੇ ਆ ਉਹਨਾਂ ਨੂੰ ਅਸੀਂ ਪਹਿਲਾਂ ਵਾਂਗੂ ਵੇਖਦੇ ਹਾਂ ਜੀ ਜਿਵੇਂ ਸਾਡੇ ਗੁਰੂ ਜੀ ਆ ਹਾਂਜੀ ਅਸੀਂ